हाँ जी, पहला प्रेज द लॉर्ड जैम सिंह और आज दे व्लॉग स्वागत करना अभिषेक कल्याण व्लॉग दे विच। और चाचा ते नाम चल रहा, अज आप चलने खंबरा चर्च, खंबरा चर्च चर्च, खंबरा चर्च जलंधर। और फिलहाल की घड़ी 9 का टाइम, एग्जैक्ट टाइम देख लो तुम, 9 बजे वाले, 9 बजे जो 10 मिनट पाए 10 मिनट। और मैं तो मोला वहाँ फिलहाल, ओके, और बस से जावांगे, ठीक है। और आज की जर्नी जी शुरुआत करांगे, मॉर्निंग मैं उठा सी पर उदो फोन जिहड़ा सी ए पापा डैडी चला रहे थे, तो व्लॉग नहीं शुरू किया। दुकान पर आया, मुंडा रिटायर हो गया था जी, स्कूल के मुंडे उन्होंने दिया, उन्हें का काम किया। हूँ आप अज जाना वहाँ सामने तैयार होना, पैकिंग करनी, ठीक है। कस्टमर तो आते रहने, वेख लो कस्टमर फिर आ गया, मिलते हैं तुम फिर इस तो बाद, ठीक है। नाले दस दिन तक शुरुआत स्वागत करना। और फिलहाल की घड़ी काम का कुछ नहीं, मोला गया वा इलेक्शन छड़न, ठीक है। बाहर का माहौल देख लो अपना, अच्छा की दिन बहुत वधिया दिन, ठीक है। मैनू मेन मुक्त की गल, मैं जो अपने अज के दिन में की आ कि भाई थोड़ा जहा मौसम भी सही रहे। और सफ़र, पहली गल तो मैं अज का जो सफ़र कर रहा हूँ बस का, मैंने सब तो जरा सब तो ज़्यादा जो मैं तंग करता बस का सफ़र, क्योंकि इस सफ़र में मैं बहुत प्रॉब्लम आते हैं। पर फिर भी आप जाना है चर्च, ठीक है, रब नाल मैं थोड़ा प्रॉब्लम होंगी बस के सफ़र में, ठीक है। उनके करके मैं अवॉइड करता ना बस, पर जाना वा तो जाना ही अज। और इसके अलावा अज फिलहाल की घड़ी हूँ तैयार होना वा, खाना भी खाना वा, कई काम मैं पता है। और तो एक होर गल दसदा, जो कि रब के नाम जाना ना, जो ये तुम कभी भी परता कभी भी तुम इनू ना जो मर्जी तुम देख सकते, लाइव टेस्ट कर सकते, तुम वेले बैठे हो भावें थोनू ना जमें वेले बैठे, तुम कहो यार मैं चर्च जाना या रब के घर चर्च जाना। और उदों ही जिहड़ा जिहड़ा शैतान जिहनू आपां कह दिंदे ना कि भाई तुहानू रब तो दूर करना चाहता, वो तुहाडे कोल कस्टमर भेजूगा ऐ ऐ। मेरे को रब की बड़ी कृपा, धन्यवाद है रब का। पर मैं मैं हूँ पता ना, हूँ मैं हूँ ही आया वा, हूँ मैं काम कर चुका, हूँ मैं जाके तैयार होना। जो मैं पता मैं जाने का टाइम होना ना, मैं भी चर्च जाना खामी, उदो मेरे को कस्टमर एक तो एक, मैं कल भी कई कस्टमर कह के गया भी कल आवेंगे, आवेंगे 10 बजे आवेंगे 11 बजे, मैं पता है भीड़ पैनी, पर फिर भी आप टाइम टू टाइम कढ़ के चले जाना। फिलहाल भी करी कुछ नहीं, हूँ मैं तैयार होना वा, पैकिंग करनी है, कई काम तो मोला हों, उस तो बाद मिल लगा, ठीक है। बने रहो अभिषेक ब्लॉग, अज का बहुत वधिया ब्लॉग बनेगा। तो जो सा बिहाइंड सीन लाइक चलते पे नाल ही काम करिए, नाल ही उपरों भज के जाइए, तैयार हो जाइए, बच्चे काम छड़ जाइए। अभी घड़ी फिर दसा, मैं तो तैयार हो गया वा, ठीक है। मोला वेख सकते हैं, काम भी करिए, भजना ही है, टाइम हो चुका 11:05, जाना ही है काम करके, उधर भी तो इधर भी भजना ही होना। फिलहाल की घड़ी तैयार हो चुके हैं और मोले हाय कर दे, हाय ए केड़ा हाय होता है, हाय जैम सिंह जी, क्या सारे जैम सिंह जी सारे नु, ठीक है। और तैयार पर तैयार, 13 पर आ जे 12 बज के मोले भाजे, बहुत लेट हो गया, सो सॉरी, तैयार भी नहीं, बाल बोल मेरे बहुने सी पहला था एवें सी, ते चल गए बहुत जल्दी अज दुकान का शटर मैं पहले लाया, मैंने पता जे खुला होंदा कोई ना कोई कस्टमर आ ही जांदा, ठीक है। चल मोले कैट एक आ मसा बंद कीतिया, वेख लो पूरी पूरी स्ट्रोंग आ कैट, एक आ मेरी कैट, ते चलदे आ मिलदे आ राह दे पे, पहुँच चुके हैं फिलहाल की घड़ी ने, ठीक है। तलवंडी बस अड्डे, बस दिन टिकटा फिलहाल है जी मोगे दी, मो
ਮੋਗੇ ਤੋਂ ਬੱਸ ਚੇਂਜ ਕਰਨੀ ਆ, ਉੱਥੇ ਜੇ ਕੇ ਪਾਵਾਂਗੇ ਜਲੰਧਰ ਵਾਲੀ ਬੱਸ, ਠੀਕ ਆ ਭਾਜੀ? ਕੋਈ ਖਾਸ ਹੈ ਨਹੀਂ ਬੱਸ 'ਚ ਕਰਾਊਡ, ਚਲੋ ਵਧੀਆ, ਸਾਨੂੰ ਵੀ ਭੀੜ ਤੋਂ ਬਚੇ ਰਹਾਂਗੇ। ਔਰ ਮਿਲਦੇ ਹਾਂ ਜਾ ਕੇ ਮੋਗਾ, ਉਸ ਤੋਂ ਬਾਅਦ ਆਪਾਂ ਰਾਹ ਦੇ ਵਿੱਚ ਕੋਈ ਕੁਝ ਵੀ ਹੁੰਦਾ ਲਾਈਕ ਅਨਐਕਸਪੈਕਟਡ ਨਵੀਂ ਨਵੀਂ ਚੀਜ਼ਾਂ ਮਿਲ ਸਕਦੀਆਂ, ਨਵਾਂ ਕੁਝ ਐਕਸਪੀਰੀਅੰਸ ਹੋ ਸਕਦਾ, ਜੋ ਵੀ ਹੋਵੇਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਬਣੇ ਨਾਲ ਦੀ ਨਾਲ ਦੇਖ ਸਕਦੇ ਬੱਸ ਦਾ ਮਾਹੌਲ, ਮੇਰੇ ਖਿਆਲ ਰਾਜ ਕੇ ਦੀਪ ਬੱਸ ਹੈ। ਮੋਗੇ ਪਹੁੰਚ ਚੁੱਕੇ ਹਾਂ ਫਿਲਹਾਲ ਦੀ ਘੜੀ, ਇੱਥੋਂ ਬੱਸ ਮਿਲੂਗੀ, ਠੀਕ ਆ। ਮੁੱਲਾ ਕਿਵੇਂ ਆ? ਵਧੀਆ ਮੁੱਲਾ, ਰੰਗ ਉੱਡੇ ਪਏ ਸਾਡੇ। ਹੁਣ ਇੱਥੋਂ ਬੱਸ ਮਿਲੂਗੀ, ਇੱਥੋਂ ਜਲੰਧਰ ਦੀ ਬੱਸ ਲਵਾਂਗੇ। ਫਿਰ ਤੁਹਾਨੂੰ ਦੱਸਦੇ ਹਾਂ, ਕੁਝ ਪਤਾ ਨਹੀਂ ਸਾਨੂੰ, ਫਸਟ ਐਕਸਪੀਰੀਅੰਸ ਆ। ਹਾਲ ਦੀ ਘੜੀ ਸਾਨੂੰ ਬੱਸ ਤਾਂ ਮਿਲ ਗਈ ਰੋਡ ਵਿੱਚ, ਜਲਦੀ ਅੰਦਰ ਆ ਕੇ ਮਿਲੀ ਬੱਸ, ਬਾਹਰ ਹੋਣੀ ਜਿੱਥੋਂ ਮੈਂ ਦੱਸਿਆ ਸੀਗਾ। ਅਤੇ ਸਾਨੂੰ ਸੀਟ ਜਿਹੜੀ ਮਿਲੀ ਆ ਉਹ ਬਹੁਤ ਤਕੜੀ ਮਿਲ ਗਈ ਆ, ਹੈ ਮੈਂ ਤਾਂ ਇਹ ਡਰ ਆ ਕਿਤੇ ਟੁੱਟ ਕੇ ਮੇਰੇ ਉੱਤੇ ਨਾ ਡਿੱਗ ਪਏ। ਬੋਲਿਆ ਕੀ ਕਹਿਣਾ ਚਾਹੀਦਾ, ਬਹੁਤ ਹਾਲਤ ਮੰਦੀ ਆ, ਡਰ ਹੀ ਰਹਿਣਾ ਇਹਨਾਂ ਮੈਂ। ਚਲੋ ਕੋਈ ਨਹੀਂ, ਜਿੱਦਾਂ ਵੀ ਆ ਇੱਥੇ ਬੈਠਾ ਅਸੀਂ, ਇੱਥੋਂ ਖੋਲ੍ਹ ਕੇ ਪੇਚ ਅਤੇ ਇੱਥੇ ਜੜਦਾ ਵਾ, ਠੀਕ ਆ, ਥੋੜ੍ਹਾ ਜਿਹਾ ਇਹਦੀ ਮਦਦ ਕਰਦੀ ਆ, ਜਿੰਨੀ ਅਜੇ ਕੱਸੀ ਜਾਂਦਾ ਮੁੱਲਾ, ਮੁੱਲਾ ਕਲਾਕਾਰੀ ਵਿਖਾਈ ਜਾਂਦਾ ਵਾ, ਠੀਕ ਹੈ। ਅਤੇ ਐਂ ਕੌਣ ਨਾ ਕੌਣ ਕਰਦੇ ਜਾਵਾਂਗੇ। ਖੁਰਾਫਾਤੀ ਆਈਡੀਆ ਇੱਕ ਨਾਲ ਨਾ ਲਾਈਕ ਆਹ ਪਾਸਾ ਹੀ ਤਾਂ ਤੱਕਦਾ ਸੀਗਾ, ਪਰ ਆਹ ਨਹੀਂ, ਫਿਰ ਅਸੀਂ ਦੂਜਾ ਆਈਡੀਆ ਲਾਇਆ, ਇੱਕ ਹੋਰ ਖੋਲ੍ਹਣ ਲੱਗੇ ਹਾਂ, ਕਿਉਂਕਿ ਉਹਨਾਂ ਕੋਲ ਤਾਂ ਹੈਗੇ ਕਾਫੀ, ਇਹਨਾਂ ਕੋਲ ਹੈ ਨਹੀਂ, ਤਾਂ ਮੁੱਲਾ ਲੱਗਾ ਹੈ ਦਿਮਾਗ ਲਾਉਣ, ਖੋਲ੍ਹ ਦੇਊਗਾ। ਅਤੇ ਫਿਰ ਆਪਾਂ ਦੋ ਮੁੰਡਾ ਸਾਡੇ ਨਾਲ ਬੈਠਾ ਵਾ, ਬਹੁਤ ਸੋਹਣਾ ਮੁੰਡਾ ਵਾ, ਬੜਾ ਸਟਾਈਲਿਸ਼ ਮੁੰਡਾ ਵਾ, ਅਤੇ ਖਾਸ ਆਪਦਾ ਪਿਆ ਕਾਬੂ ਇਹਦੇ 'ਤੇ। ਖੋਲ੍ਹ ਕੇ ਫਿਰ ਮਿਲਦੇ ਹਾਂ, ਇਹਨੂੰ ਕਰ ਦੇਣਾ ਅੱਜ ਅਸੀਂ ਸਟੈਪ ਟੋਪ ਕਰਕੇ ਜਾਵਾਂਗੇ ਲਾਂਬੜੇ ਖਾਂਬੜੇ ਪਹੁੰਚਦੇ ਤੱਕ। ਕਹਿੰਦੀ ਤਾਂ ਬਣਾ ਤੀ ਇਹ ਜ਼ਿੰਦਗੀ ਕੁਰਸੀ ਦੇ ਲਓ, ਹੈਂ ਦਿਮਾਗ ਹੀ ਲਾ ਲਓ, ਕਹਿੰਦੀ ਜ਼ਿੰਦਗੀ ਬਣਾ ਤੀ ਕੁਰਸੀ ਦੇ, ਅਸੀਂ ਲਓ ਹੁਣ ਨਹੀਂ ਜਾਂਦੀ ਕਿਤੇ। ਫਾਈਨਲੀ ਸਾਨੂੰ ਪੰਜਾਬ ਰੋਡਵੇਜ਼ ਬੱਸ ਨੇ ਲਾ ਤਾ ਵਾ ਲਾਂਬੜਾ, ਔਰ ਫਿਲਹਾਲ ਦੀ ਘੜੀ ਅਸੀਂ ਇੱਥੇ ਹਾਂ ਮੋਹਨ ਸਵੀਟ ਸ਼ੋਪ ਮੇਨ ਰੋਡ 'ਤੇ, ਠੀਕ ਆ, ਆਹ ਦੇਖ ਸਕਦੇ ਹਾਂ। ਔਰ ਇੱਥੋਂ ਅਸੀਂ ਲਵਾਂਗੇ ਆਟੋ ਜਿਹੜਾ ਕਿ ਸਾਨੂੰ ਲਾ ਕੇ ਲਾਊਗਾ ਖਾਂਬੜਾ ਚਰਚ ਦੇ ਅੱਗੇ, ਠੀਕ ਆ। ਮੁੱਲੇ ਕਿੱਦਾਂ ਦਾ ਰਿਹਾ ਸਫ਼ਰ? ਵਧੀਆ ਸਫ਼ਰ ਰਿਹਾ, ਸਫ਼ਰ ਐਵੇਂ ਕੋਈ ਥਕਾਵਟ ਸੀ, ਕਿਉਂਕਿ ਇੰਨਾ ਸਫ਼ਰ ਕਦੀ ਜਲਦੀ ਕਰਦੇ ਨਹੀਂ। ਔਰ ਫਿਲਹਾਲ ਦੀ ਘੜੀ ਅਸੀਂ ਹੁਣ ਬਲਰ ਹੋ ਗਿਆ, ਫਿਲਹਾਲ ਦੀ ਘੜੀ ਇੱਥੋਂ ਵੇਖਦੇ ਹਾਂ ਆਟੋ, ਪੁੱਛ ਕੇ ਉਹਨਾਂ ਨੂੰ ਰਾਹ, ਫਿਰ ਚੱਲਦੇ ਹਾਂ ਆਪਾਂ ਖਾਂਬੜਾ, ਠੀਕ ਆ, ਮਿਲਦੇ ਤੁਹਾਨੂੰ ਉੱਥੇ ਪਹੁੰਚ ਕੇ। ਫਿਲਹਾਲ ਦੀ ਘੜੀ ਅਸੀਂ ਮੋਹਨ ਦੇ ਜੰਦੇ ਵਿਖਾਇਆ ਤੁਹਾਨੂੰ, ਉਹਦੇ ਬਹਿ ਗਏ ਹਾਂ। ਫਿਲਹਾਲ ਦੀ ਘੜੀ ਅਸੀਂ ਮੋਹਨ ਦੇ ਜਿੰਦਰੇ ਵਿਖਾਇਆ ਤੁਹਾਨੂੰ, ਉਹਦੇ ਬਹਿ ਗਏ ਹਾਂ। ਇਕਦਮ ਇਹਨਾਂ ਨੇ ਵਕਤ ਬਦਲਦੀ ਹੈ, ਜਜ਼ਬਾਤ ਬਦਲਦੀ ਹੈ, ਜ਼ਿੰਦਗੀ ਬਦਲਦੀ, ਓ ਭਾਈ। ਅਤੇ ਮੈਂ ਕਿਹਾ ਚਲੋ ਮੁੱਲੇ ਨੂੰ ਭੁੱਖ ਲੱਗੀ, ਇਹਨੂੰ ਵੀ ਕੁਝ ਖਵਾ ਦਾ, ਹੈ ਨਾ ਮੁੱਲੇ? ਧਿਆਨ ਨਾਲ ਧਿਆਨ ਹੱਥ ਰੱਖ ਕੇ ਥੰਬਸ ਅਪ। ਫਿਲਹਾਲ ਦੀ ਘੜੀ ਸਾਨੂੰ ਕੁਝ ਖਾਸ ਸਾਨੂੰ ਆਹੀ ਮਿਲਿਆ ਵਾ, ਠੀਕ ਆ, ਮੁੱਲੇ ਨੇ ਤਾਂ ਸ਼ੁਰੂਆਤ ਕਰ ਵੀ ਦਿੱਤੀ ਖਾਣ ਦੀ, ਅਤੇ ਚਲੋ ਜੋ ਵੀ ਖਾਣਾ ਤਾਂ ਪੈਣਾ ਹੀ ਹੋਣਾ ਆਪਾਂ ਉੱਥੇ ਘਰ ਦੀ ਘਰ ਵਾਲੀ, ਉਹ ਤਾਂ ਕਰ ਨਹੀਂ ਸਕਦੇ, ਕੋਈ ਨਹੀਂ ਰਾਤ ਨੂੰ ਸਹੀ ਇੱਕ ਵਾਰੀ ਖਾ ਕੇ ਚੱਲਦੇ। ਫਾਈਨਲੀ ਖਾ ਕੇ ਰਸਗੁੱਲੇ ਅਤੇ ਆਹ ਮੇਰੇ ਤੋਂ ਠੰਡਾ ਠੰਡਾ ਘੱਟ ਹੀ ਪੀਤਾ ਇਹਨਾਂ ਦਾ, ਚੱਲਦੇ ਹੁਣ ਮਿਲਦੇ ਆਪਾਂ ਬਾਹਰ, ਠੀਕ ਆ। ਤਾਂ ਆਟੋ ਸਾਨੂੰ ਮਿਲ ਗਿਆ ਵਾ, ਹਜੇ ਸਵਾਰੀਆਂ ਕੋਈ ਹੈ ਨਹੀਂ ਖਾਸ, ਨਾ ਹੋਣ ਕਰਕੇ ਅੰਕਲ ਆ ਖੜੇ ਆ ਬਲੈਕ
ਜੈਕਟ ਵਾਲੇ ਕਹਿੰਦੇ ਵੀ ਸਵਾਰੀਆਂ ਵਾਲਿਆਂ ਤੋਂ ਫਿਰ ਚੱਲਦੇ ਖਾਮੜਾ ਚਰਚ ਦੇ ਅੱਗੇ ਲਾਉਣੀ, ਮਿਲਦੇ ਫਿਰ ਤੁਹਾਨੂੰ ਉੱਥੇ ਜਾ ਕੇ। ਆਹ ਵੇਖ ਸਕਦੇ ਹਾਈਵੇ ਮੇਨ ਆ, ਇਹ ਵਾ ਲਾਂਬੜਾ ਦਾ ਹਾਈਵੇ, ਇਹ ਮੈਨੂੰ ਰਾਸਤਾ ਦਾ ਪਤਾ ਨਹੀਂ। ਮਸਾਂ ਅੰਕਲ ਤੁਰਿਆ ਵਾ ਬਹੁਤ ਟਾਈਮ ਬਾਅਦ, ਰਿਕਸ਼ੇ 'ਤੇ ਬੈਠੇ ਹਾਂ, ਮਸਾਂ ਹੀ ਤੋਰਿਆ ਇਹਨੇ, 15 ਮਿੰਟ ਫਾਲਤੂ ਲਵਾ ਦੇ ਸਾਡੇ। ਹੁਣ ਮਿਲਦੇ ਹਾਂ ਉੱਥੇ ਤੁਹਾਨੂੰ ਪਹੁੰਚ ਕੇ ਖਾਂਬੜਾ, ਖਾਂਬੜਾ ਚਰਚ। ਜਲਦੀ ਘੜੀ ਆਟੋ ਤੋਂ ਉੱਤਰ ਚੱਕ, ਹੈਂ ਗੱਲ, ਪੈਸੇ ਅਸੀਂ ਕਰਾਰੇ ਦਿੱਤੇ ਆ ਅਤੇ ਮੁੱਲੇ ਲੈਣੇ ਵੀ ਕਰਾਰੇ ਹੀ ਆ, ਕਰਾਰਾ ਨੋਟ ਦਿੱਤਾ ਸੀ ਕਰਾਰੇ ਹੀ ਆਏ ਆ। ਅਤੇ ਕਿੱਧਰ ਆ ਆਹ ਆਟੋ 'ਚ ਅਸੀਂ ਬਹੁਤ ਰੇਟ ਕਰਤਾ ਅੰਕਲ ਨੇ, ਮਿਲਦੇ ਹੁਣ ਆਓ ਵੇ ਆਓ ਆ ਵੇ ਹੋਏ ਆਹਾ ਵਾ ਵੇਖ ਤਾਂ ਲੈ ਗਏ ਕਿੱਥੇ, ਅਸੀਂ ਵੇਖ ਰਹੇ ਹਾਂ ਸਾਨੂੰ ਜੇ ਕੁਝ ਨਹੀਂ ਪਤਾ ਹੈਗਾ, ਪੁੱਛਣ 'ਤੇ ਹੀ ਆ ਸਭ ਕੁਝ, ਪੁੱਛ ਕੇ ਬਸ ਸਭ ਕੁਝ ਪੁੱਛ ਕੇ ਆਉਣਾ ਵਾ। ਮੇਨ ਰੋਡ ਦੇ ਉੱਤੇ ਹੀ ਆ, ਹਜੇ ਨਹੀਂ ਪਤਾ ਕਿੱਥੋਂ ਐਂਟਰੀ ਆ, ਪਰ ਆਹ ਲਿਖਿਆ ਬੋਰਡ ਸਾਨੂੰ ਆਹ ਜਿਹੜਾ ਮਿਲਿਆ ਵਾ ਠੀਕ ਆ, ਬਾਕੀ ਨਹੀਂ ਹਜੇ ਪਤਾ ਹੈਗਾ, ਬਾਕੀ ਪੁੱਛ ਕੇ ਦੱਸਦਾ ਤੁਹਾਨੂੰ, ਹਜੇ ਸਾਨੂੰ ਕੁਝ ਨਹੀਂ ਪਤਾ ਬਈ। ਹਜੇ ਤੱਕ ਤਾਂ ਅਸੀਂ ਬਹੁਤ ਦੂਰ ਤੱਕ ਦਾ ਸਫ਼ਰ ਕਰ ਰਹੇ, ਤੁਹਾਨੂੰ ਮੈਂ ਦੱਸ ਦਿੰਦਾ ਘੱਟੋ ਘੱਟ 1.5 ਕਿਲੋਮੀਟਰ ਅਸੀਂ ਚੱਲ ਚੁੱਕੇ ਹਾਂ ਮੈਂ ਅਤੇ ਮੋਲਾ। ਅਤੇ ਪਹਿਲੀ ਗੱਲ ਜਿਹੜੀ ਤੁਹਾਨੂੰ ਮੈਂ ਦੱਸਾਂ, ਸਾਨੂੰ ਤਾਂ ਇੱਕ ਕੁੜੀ ਨੇ ਦੀਦੀ ਨੂੰ ਪੁੱਛਿਆ, ਮੈਂ ਕਿਹਾ ਦੀਦੀ ਖਾਂਬੜਾ ਚਰਚ ਜਾਣਾ, ਅਤੇ ਦੀਦੀ ਕਹਿੰਦੀ ਵੀ ਤੁਸੀਂ ਇੱਧਰ ਲਿਆ ਉੱਤਰ ਕੇ ਉਸੇ ਹੱਥ ਹੀ ਜਰਾ ਲੈਫਟ ਹੈਂਡ ਉੱਤਰ ਅਤੇ ਲੈਫਟ ਹੈਂਡ ਹੀ ਮੁੜ ਜਾਓ। ਉਹ ਭਾਈ ਸਾਹਿਬ ਅਸੀਂ ਥੋੜ੍ਹਾ ਜਿਹਾ ਗਾਂਹ ਗਏ, ਮਸਾਂ ਕਿਤੇ ਜਾ ਕੇ ਮੇਰੇ ਦਿਮਾਗ 'ਚ ਵੱਜੀ, ਮੈਂ ਕਿਹਾ ਅਭਿਸ਼ੇਕ ਇੱਕ ਵਾਰੀ ਕਨਫਰਮ ਕਰ ਲਾ, ਵਾਕਈ ਰੋਂਗ ਸਾਈਡ ਹੀ ਪਤਾ ਸੀ ਸਾਨੂੰ ਦੀਦੀ ਸੈਂਟੀ ਨੇ, ਤਾਂ ਤਾਂ ਬਈ ਪੁੱਠੇ ਪਾਸੇ ਨੂੰ ਦੋ। ਫਿਰ ਪੁੱਛਿਆ, ਫਿਰ ਅਸੀਂ ਤਿੰਨ ਵਾਰੀ ਕਨਫਰਮ, ਹੁਣ ਫਿਰ ਕੀਤਾ ਤਿੰਨ ਵਾਰੀ ਕਨਫਰਮ ਕੀਤਾ, ਹੁਣ ਤਿੰਨ ਵਾਰੀ ਕਨਫਰਮ ਕਰਨ ਤੋਂ ਬਾਅਦ ਸਾਨੂੰ ਹਜੇ ਵੀ ਐਗਜੈਕਟ ਨਹੀਂ ਪਤਾ ਹੈਗਾ, ਬਟ ਫਿਰ ਵੀ ਦੇਖਦੇ ਪਏ ਜੋ ਵੀ ਹੁੰਦਾ ਪਿਆ ਵਾ ਜਿੱਥੇ ਵੀ ਜਾਂਦੇ ਪਏ, ਪਰ ਸਹੀ ਪਹੁੰਚ ਗਏ ਇੱਕ ਵਾਰੀ, ਔਰ ਫਿਲਹਾਲ ਦੀ ਘੜੀ ਤਾਂ ਪਤਾ ਨਹੀਂ ਗਾ, ਬਾਕੀ ਪੁੱਛਦੇ ਹਾਂ। ਤਾਂ ਬਹੁਤ ਦੂਰ ਆਉਣ ਤੋਂ ਬਾਅਦ ਸਾਨੂੰ ਆਹ ਚੀਜ਼ ਮਿਲੀ ਆ, ਲਾਈਕ ਆਪ ਸਾਨੂੰ ਲੱਗਦਾ ਵਾ ਹਜੇ ਆਣਾ ਮੁੱਲੇ ਹੋਰ ਆਣਾ ਮੁੱਲੇ ਹੋਰ ਇੱਥੋਂ ਆਈ ਥਿੰਕ ਲੱਗਦਾ ਵਾ ਇੱਕ ਦਿਨ ਅੰਕਲ ਤੋਂ ਪੁੱਛ। ਅੰਕਲ ਜੀ ਆਹੀ ਹੈ ਨਾ ਖਾਂਬੜਾ ਚਰਚ, ਅੰਕਲ ਜੀ ਨੇ ਅਪਰੂਵਲ ਦੇ ਤਾ ਵਾ। ਹਾਂ ਹਾਂ ਹੋਵੇ ਹੋਵੇ ਦੀਦੀ ਕੋਈ ਆ ਸਿਰ ਕਵਰ ਕਰਨ ਲੱਗੇ, ਸ਼ਾਇਦ ਅੰਦਰ ਹੀ ਜਾਣਗੇ, ਬਾਕੀ ਪੁੱਛਦੇ ਹਾਂ ਵੀ ਹਜੇ ਵੀਡੀਓ ਨਹੀਂ ਆਪਾਂ ਬਣਾਉਣੀ, ਹੋਵੇ ਐਂਟਰੀ ਹੁੰਦੀ ਪਈ ਪਹਿਲਾਂ ਬਾਹਰੋਂ ਥੋੜ੍ਹਾ ਜਿਹਾ ਇਹਨਾਂ ਦਾ ਵਿਊ ਦੇਦਾ ਮੈਂ। ਆਹ ਦੇਖ ਸਕਦੇ ਹਾਂ ਬਹੁਤ ਰੋਡ ਆ ਇੱਥੋਂ ਹੈ ਠੀਕ ਆ, ਆਹ ਐਂਟਰੀ ਅਤੇ ਆਹ ਉੱਥੇ ਐਂਟਰੀ ਹੋ ਗਈ, ਵਿਖਾ ਕੇ ਜਾਣਾ ਪਹਿਲਾਂ ਚੈਕਿੰਗ, ਪਹਿਲਾਂ ਮੈਂ ਵਲੋਗ ਦਾ ਪੁੱਛੂੰਗਾ ਫਿਰ ਬਣਾਵਾਂਗੇ ਠੀਕ ਆ। ਫਿਲਹਾਲ ਦੀ ਘੜੀ ਅਸੀਂ ਐਂਟਰ ਹੋ ਚੁੱਕੇ ਹਾਂ, ਉੱਧਰ ਐਂਟਰੀ ਚੈੱਕਅਪ ਹੋਇਆ ਸਾਡਾ ਠੀਕ ਆ, ਚੈਕਿੰਗ ਹੋਈ, ਔਰ ਇੱਥੇ ਜਿਹੜਾ ਐਂਟਰੀ ਆ ਆਹ ਸਾਰਾ ਗਰਾਊਂਡ ਹੌਲ ਹੀ ਆ ਠੀਕ ਆ, ਔਰ ਇੱਥੇ ਸਾਨੂੰ ਸਪੈਸ਼ਲੀ ਮੈਂ ਤੁਹਾਨੂੰ ਦੱਸਾਂ, ਸਾਨੂੰ ਉਹਨਾਂ ਨੇ ਕਿਹਾ ਵਾ ਵੀਡੀਓ ਵਗੈਰਾ ਵਲੋਗਿੰਗ ਬੰਦ ਆ, ਤਾਂ ਫਿਰ ਵੀ ਮੈਂ ਵੈਸੇ ਗਲਤ ਕਰਦਾ ਮੈਂ, ਪਰ ਫਿਰ ਵੀ ਚੈੱਕ ਕਰਦਾ ਮੈਂ, ਆਪਾਂ ਇੱਥੇ ਤੁਹਾਨੂੰ ਨਾਲ ਨਾਲ ਵਿਖਾਈ ਜਾਊਂਗਾ ਦੱਸੀ ਜਾਊਂਗਾ। ਆਪਾਂ ਇੱਧਰਲੀ ਸਾਈਡ ਉਹਨਾਂ ਨੇ ਦੱਸਿਆ ਔਫਿਸ ਆ, ਔਫਿਸ ਜਾ ਕੇ ਆਪਾਂ ਆਪਣੀ ਗੱਲਬਾਤ ਕਰਨੀ ਹੈ ਇੱਕ ਹੋਰ ਠੀਕ ਆ, ਉੱਥੇ ਜਾ ਕੇ ਦੱਸਣਾ ਤੁਹਾਨੂੰ ਕੀ ਆਪਣਾ ਮਾਹੌਲ ਆ, ਅਤੇ ਦੇਖ ਲਓ ਕਿੱਦਾਂ ਕਿੰਨੀ ਵੱਡਾ ਗਰਾਊਂਡ ਆ ਇੱਥੇ, ਪੂਰੀ ਟੋਟਲੀ ਗਰਾਊਂਡ ਭਰਿਆ ਹੁੰਦਾ ਵਾ। ਫਿਲਹਾਲ ਦੀ ਘੜੀ ਸਾਨੂੰ ਉੱਥੇ ਧੱਕੇ ਧੁੱਕੇ ਖਾ ਕੇ ਥੋੜ੍ਹਾ ਮੋਟਾ ਪਤਾ ਲੱਗਾ ਵਾ, ਕਿਉਂਕਿ ਬਿਨਾਂ ਐਵੇਂ ਤੁਰੇ ਫਿਰੇ ਤੋਂ ਜਾਂ ਪੁੱਛੇ ਤੋਂ ਬਿਨਾਂ ਕੁਝ ਨਹੀਂ ਪਤਾ, ਹੁਣ ਇੱਧਰ ਕੁਝ ਪਤਾ ਲੱਗਾ ਵਾ, ਲੇਡੀ ਜੈਂਟਸ ਦਾ ਨਹੀਂ ਪਤਾ ਸਾਨੂੰ ਤਾਂ, ਉਹ ਜੈਂਟਸ ਉਹ ਜੈਂਟਸ ਓਕੇ ਬਾਏ ਠੀਕ ਹੈ। ਤਾਂ ਹਾਂਜੀ
ਪਹਿਲਾਂ ਜੈਮ ਸੀਗੀ ਔਰ ਤੁਸੀਂ ਦੇਖ ਸਕਦੇ ਹੋ ਆਪਾਂ ਖਾਂਬੜੇ ਗਏ ਤਾਂ ਉੱਥੇ ਸਾਨੂੰ ਇੱਕ ਦੋ ਵਾਰੀ ਸਾਨੂੰ ਪਹਿਲਾਂ ਵੀ ਕਹਿ ਦਿੱਤਾ ਸੀ ਵੀ ਵੀਡੀਓ ਵਗੈਰਾ ਸ਼ੂਟ ਇੱਥੇ ਕਰਨੀ ਅਲਾਊ ਤਾਂ ਆ ਜਿਹੜੀ ਲਾਸਟ ਵੀਡੀਓ ਤੁਸੀਂ ਇਸ ਤੋਂ ਪਹਿਲਾਂ ਦੇਖੀ ਜਦੋਂ ਅਸੀਂ ਜਾ ਰਹੇ ਸੀ ਹਾਲ ਵੱਲੇ ਜਿੱਧਰ ਸਿਟਿੰਗ ਦਾ ਪ੍ਰੋਗਰਾਮ ਸੀ ਰਾਤ ਨੂੰ ਰਹਿਣ ਦਾ ਪ੍ਰੋਗਰਾਮ ਸੀ ਤਾਂ ਉੱਥੇ ਸਾਨੂੰ ਸਿਕਿਉਰਿਟੀ ਗਾਰਡ ਨੇ ਥੋੜ੍ਹਾ ਜਿਹਾ ਫੇਰ ਕਿਹਾ ਬਈ ਇੱਥੇ ਸ਼ੂਟ ਵਗੈਰਾ ਨਾ ਕਰੋ ਔਰ ਸਪੈਸ਼ਲੀ ਸਾਨੂੰ ਇਹ ਵੀਡੀਓ ਨੇ ਕਿਹਾ ਵੀ ਡਿਲੀਟ ਮਾਰ ਦਿਓ ਪਰ ਅਸੀਂ ਰਿਕੁਐਸਟ ਵਗੈਰਾ ਕਰਕੇ ਮੈਂ ਕਿਹਾ ਚਲੋ ਅਸੀਂ ਕਲੋਜ਼ ਕਰ ਦਿੰਦੇ ਨਹੀਂ ਹੋਣੇ ਤਾਂ ਮੈਂ ਕਿਹਾ ਵੀ ਸ਼ੇਰ ਕਾਹ ਤੋਂ ਆਪਾਂ ਇੱਕ ਨਿਊ ਪਲੇਸ 'ਤੇ ਔਰ ਇੱਦਾਂ ਦਾ ਆਪਾਂ ਕਿਉਂ ਕਰਨਾ ਠੀਕ ਆ ਤਾਂ ਬੋਲਿਆ ਸੀ ਮੈਂ ਨਾਲ ਔਰ ਬਹੁਤ ਇੰਜੋਏ ਹੋਇਆ ਸਾਨੂੰ ਭਰਾ ਸਾਡੇ ਮਿਲੇ ਨਰੇਸ਼ ਕੁਮਾਰ ਜੀ ਔਰ ਹੋਰ ਵੀ ਸਾਡੇ ਭਰਾ ਕਈ ਮਿਲੇ ਸਾਨੂੰ ਜਿਹੜੇ ਜਿਹਨਾਂ ਨੇ ਸਾਡਾ ਬੜਾ ਸਾਥ ਦਿੱਤਾ ਬੜਾ ਸਪੋਰਟ ਕੀਤਾ ਬੜਾ ਵਧੀਆ ਲੱਗਾ ਫੀਲ ਹੋਇਆ ਵੀ ਲਾਈਕ ਆਪਦਾ ਫੈਮਿਲੀ ਮੈਂਬਰ ਆ ਵੀ ਉਹਨਾਂ ਟ੍ਰੀਟ ਕੀਤਾ ਬੜੀ ਖੁਸ਼ੀ ਸਾਨੂੰ ਉਹਨਾਂ ਨੂੰ ਮਿਲ ਕੇ ਖੁਦਾਵਾਂ ਦੀ ਯਸ਼ ਉਹਨਾਂ 'ਤੇ ਬਹੁਤ ਫਜ਼ਲ ਕਰਨ ਬਹੁਤ ਉਹਨਾਂ ਨੂੰ ਬਲੈਸ ਕਰਨ ਮੋਲਾ ਵੀ ਖੁਸ਼ ਹੋਇਆ ਔਰ ਮੋਸਟਲੀ ਸਾਨੂੰ ਮੈਂ ਤੁਹਾਨੂੰ ਦੱਸੇ ਬੱਸ ਦਾ ਥੋੜ੍ਹਾ ਸਫ਼ਰ ਨੇ ਮੈਨੂੰ ਆਉਂਦੇ ਥੋੜ੍ਹਾ ਤੰਗ ਕੀਤਾ ਬਟ ਫਿਰ ਵੀ ਅਸੀਂ ਵਧੀਆ ਟਾਈਮ ਨਾਲ ਪਹੁੰਚ ਗਏ ਸੀ ਔਰ ਉਹਨਾਂ ਨਾਲ ਗੱਲ ਹੋਈ ਉਹ ਕਹਿੰਦੇ ਵੀ ਤੁਸੀਂ ਵਧੀਆ ਪਹੁੰਚ ਜਾਓ ਮੈਂ ਕਿਹਾ ਹਾਂਜੀ ਫਿਰ ਬਹੁਤ ਇੰਜੋਏ ਸਪੈਸ਼ਲੀ ਫਿਰ ਜਾਵਾਂਗੇ ਨੈਕਸਟ ਟਾਈਮ ਚੱਲਾਂਗੇ ਉਹ ਔਰ ਖਾਣ ਪੀਣ ਵਾਲਾ ਉੱਥੇ ਮੋਹਨ ਦਾ ਢਾਬਾ ਮੋਹਨ ਦਾ ਕੀ ਸੀ ਬਹੁਤ ਸਵਾਦ ਸੀ ਉੱਥੋਂ ਦਾ ਮੋਹਲੇ 'ਤੇ ਮੈਂ ਗੱਲਾਂ ਕੀਤੀਆਂ ਬਹੁਤ ਸਵਾਦ ਲੱਗਾ ਸਾਨੂੰ ਉੱਥੇ ਫਿਰ ਚੱਲਾਂਗੇ ਪਰ ਐਤਕੀ ਬਾਈਕ ਜਾਂ ਕੋਈ ਆਪਦੀ ਸਾਧਨ ਲੈ ਕੇ ਚੱਲਾਂਗੇ ਜਿਹਦੇ 'ਤੇ ਵੀ ਸਿੱਧਾ ਖਾਂਬੜੇ ਚਰਚ ਵਿੱਚ ਰੋਕੇ ਸਾਨੂੰ ਟਰੈਵਲ ਨੇ ਬਹੁਤ ਔਖਾ ਕੀਤਾ ਕਿਉਂਕਿ ਸਾਨੂੰ ਅਨਨੋਨ ਸੀ ਇੱਕ ਸਾਡੀ ਭੈਣ ਨੇ ਸਾਨੂੰ ਗਲਤ ਰਾਹ ਪਾਤਾ ਚਲੋ ਕੋਈ ਨਹੀਂ ਰੱਬ ਉਹਨਾਂ ਨੇ ਬਲੈਸ ਕਰੇ ਔਰ ਨੈਕਸਟ ਟਾਈਮ ਆਪਾਂ ਜਾਣਾ ਵਾ ਉਹਨਾਂ ਨੇ ਸਾਨੂੰ ਫੋਨ ਆਏ ਸੀ ਕਹਿੰਦੇ ਤੁਸੀਂ ਆਓ ਜਦੋਂ ਵੀ ਆਉਣਾ ਪਹਿਲਾਂ ਸਾਨੂੰ ਕਾਲ ਕਰਕੇ ਆ ਸਾਰੀ ਅਰੇਂਜਮੈਂਟ ਕਰਾਂਗੇ ਤਾਂ ਮੈਂ ਕਿਹਾ ਕੋਈ ਗੱਲ ਨਹੀਂ ਜਦੋਂ ਆਪਾਂ ਚੱਲਾਂਗੇ ਵਲੋਗ ਬਣਾਵਾਂਗੇ ਔਰ ਇਹ ਵਲੋਗ ਸੀ ਸਾਡਾ ਖਾਂਬੜਾ ਚੜ੍ਹ ਤਾਂ ਬਹੁਤ ਇੰਜੋਏ ਆ ਕੁਝ ਕੁ ਚੀਜ਼ਾਂ ਹੁੰਦੀਆਂ ਜਿਨ੍ਹਾਂ ਕਰਕੇ ਚਲੋ ਸਫ਼ਰ ਤਾਂ ਥੋੜ੍ਹਾ ਮੈਨੂੰ ਹੋਇਆ ਬੱਸ ਦੇ ਬਾਕੀ ਸਭ ਕੁਝ ਫਸਟ ਕਲਾਸ ਇੰਜੋਏਫੁੱਲ ਸੀ ਆਪਦੇ ਫੈਮਲੀ ਵਾਂਗੂ ਉੱਥੇ ਸੀ ਬਹੁਤ ਵਧੀਆ ਕਈ ਸਾਡੇ ਨੇ ਇੰਸੀਡੈਂਟ ਹੋਏ ਉਹ ਦੱਸੀ ਨਹੀਂ ਉਹ ਰਹਿਣ ਦਿੰਦੇ ਸੋਰੀ ਕੰਬਲ ਵਾਲਾ ਤਾਂ ਜਿਹੜਾ ਕੰਬਲ ਵਾਲਾ ਇੰਸੀਡੈਂਟ ਸੀ ਉਹ ਮੋਲਾ ਕਹਿੰਦਾ ਦੱਸ ਦੀ ਪਰ ਮੈਂ ਕਹਿੰਦਾ ਹਜੇ ਨਹੀਂ ਉਹ ਨੈਕਸਟ ਟਾਈਮ ਤੁਹਾਨੂੰ ਦੱਸਾਂਗੇ ਜਦੋਂ ਅਸੀਂ ਜਾਵਾਂਗੇ ਔਰ ਜਦੋਂ ਨੈਕਸਟ ਟਾਈਮ ਜਾਵਾਂਗੇ ਤਾਂ ਇੱਦਾਂ ਨਹੀਂ ਆਪਦੀ ਬਾਈਕ ਵਗੈਰਾ ਔਰ ਆਪਦਾ ਸਾਧਨ 'ਤੇ ਜਾਵਾਂਗੇ ਔਰ ਪੂਰਾ ਇੰਜੋਏ ਕਰਾਂਗੇ ਬੱਸ ਦੇ ਸਫ਼ਰ ਨੇ ਥੋੜ੍ਹੇ ਸਾਨੂੰ ਡਿਸਪੁਆਇੰਟਡ ਕੀਤਾ ਤਾਂ ਠੀਕ ਰਿਹਾ ਮੋਲੇ ਹਾਂਜੀ ਅਤੇ ਨੈਕਸਟ ਟਾਈਮ ਚੱਲਾਂਗੇ ਜਲਦੀ ਅਤੇ ਮਿਲਾਂਗੇ ਫਿਰ ਤੁਹਾਨੂੰ ਉੱਥੇ ਵਲੋਗ ਨਾਲ ਨੈਕਸਟ ਵਲੋਗ ਨਾਲ ਥੈਂਕ ਯੂ ਸੋ ਮੱਚ ਫੋਰ ਵਾਚਿੰਗ ਗੋਡ ਬਲੈਸ ਯੂ